अऊज़ुबिल्लाहि मिनश्शैतानिर्रजीम बिस्मिल्लाहिर्रहमानिर्रहीम। FM4 के टीवी दे प्लेटफॉर्म तो प्रोग्राम चार दे नाल तुहाडा अपना मेज़बान डॉक्टर शौकत अली चौधरी एक नवे प्रोग्राम दे विच एक नए परौने दे नाल, जिस तरह मैं कि पहले प्रोग्राम दे विच भी दस चुके हाँ कि साडे इस प्रोग्राम का मकसद खालिसतन इस पंजाब के कल्चर नू, पंजाबी दे कल्चर नू, इस धरती माँ दे कल्चर नू, क्योंकि असी जो एक तायराना नज़र वेखने दूर अंदेशी की नज़र नाल जो असी वेखने तो अक्सर इस तरह होंदा है कि साड़ियाँ जिहड़ियाँ माशाल्लाह नई पौध साड़ी जिहड़ी है जिहड़ियाँ साड़ियाँ इस दौर दियाँ जिहड़ियाँ नौजवान साड़ी नस्ल है लड़कियां ने लड़के ने बच्चे ने उन्हां च अक्सर इस तरह होंदा है कि वो अपनी मूँह बोली जिहड़ी बोली तो दूर होंदे लगे जांदे ने, धरती मां ते बोली जाण वाली जिहड़ी जबान है उहदे तो दूर होंदे जांदे ने। मेरे इस प्रोग्राम का मकसद और 4K TV FM 4K TV न्यूज़ का अक्सर जिहड़ा साडा इस प्रोग्राम दे करन दा मकसद इह है कि असी वेखना है कि इस धरती मां ने कितने ऐसे सानूं सबूत दिते ने, कितने एडे वे वे सू ना दिते ने जेड़े इस धरती मां के सीने ते उन्होंने जन्म लिया और फिर कामयाबी के झंडे गढ़द हो ना सिर्फ अपने वतने अजीज दे विच बल्कि अगर मैं ये गल कहां कि पूरी दुनिया तो छा गए तो बिला शुभा ये मैं किसी मुबालगे तो कम नहीं लै रहा। तो सो इस प्रोग्राम का मकसद ये होंदा है कि असी अपने कल्चर दे विचों निकले लोगों के नाल तुहानूं मुतारफ करवाइए, उन्होंने तजर्बात तो रोशनी लैके असी तुहाडे लोगों तक पहुँचाइए ताकि अगर तुहाडे दे विच भी साडी जिहड़ी नौजवान नसल है इहदे कोई साडी बेटी कोई बेटा अगर कोई बड़ा नाम वह वेखते ने तो वह यकीनन सवाल करते हैं कि भी तुसीं इस प्लेटफॉर्म ते किस तरह पहुँचे, तुसी ये कामयाबी दियां मनाजिल किस तरह तय कीतियां। तो मेरी कोशिश होंदी है वो जिस तरह आते हैं कि वो कि मेरा अंदाजे बयां कि इतना मतलब कि मुअसर तो नहीं लेकिन फिर भी कोशिश होंदी है कि अगर किसी के दिल के विच भी साड़ी ए गुफ्तगू साड़ी गलबात अगर किसी के दिल से असर करके और अगर यह साडा जिहड़ा प्रोग्राम हुंदा है अगर इहदे तो सबक हासिल करदे होइआं अगर कोई बड़ा नाम सामने आ जाएगा तो मैं समझांगा कि असी इस धरती मां का कर्ज भी उतार सकांगे और किसी ना किसी तक असी अपने आप को सैटिस्फाइड भी इस तरह कर सकांगे कि हाँ असा भी कुछ कुछ ना कुछ अपने सदा काम करने की एक जरूर कोशिश की होगी। तो इस सिलसिले की कड़ी के बिलाशुबा अज साडे वतने अजीज मुल्के पाकिस्तान की बहुत बड़ी शख्सियत और बिलखसूस पंजाब के वाले गल करना चाहवागा साढ़े पंजाब सूबे पंजाब का बहुत बड़ा सपूत और अगर मैं ये गल आखा कि साढ़े प्यारे वतन और मेरे प्यारे गुजरांवाले का एक बहुत बड़ा नाम जाहिर है जो ही पाकिस्तान का नाम लैने या असी पंजाब का नाम लैने तो असी अपने से ही महसूस करने जो गुजरांवाले का नाम लैने तो असी समझते हैं कि शायद असी किसी ना किसी लैवल से अपने आप को छोटा महसूस करने की कोशिश करते होंगे लेकिन नहीं, ये मेरे अल्लाह का फजल है, ये अल्लाह का एहसान है कि इन लोगों ने इस धरती मां तो सीख के पढ़ के गुजराना तो निकल के लाहौर गए, लाहौर तो निकल गए पाकिस्तान के लैवल से और फिर पाकिस्तान के लैवल तो निकल गए तो पूरी दुनिया छा गए। मेरी मुराद बहुत बड़ी शख्सियत बहुत बड़ा नाम एक मजहबी घराने के नाल ताल्लुक है और इस दे नाल बहुत बड़े माहिर तालीम ने सिद्धार्थी अवार्ड याफ्ता तुहानू अंदाजा हो गया होगा कि यह माशाला सिद्धार्थी अवार्ड हर बंदे नूं नहीं मिलता। असी पुछांगे जनाब कोलों कि यह अवार्ड किस सिलसिले और किस सिले दे विच इन्हां नूं मिलिया, हो सकता है अगर इन्हां दी स्पीच तो इन्हां दी गलबात तो अगर सानूं ऐसी मोटिवेशन मिलती है सानूं एक ऐसी रहनमाई मिलती है तो मेरा बेटा कल नूं तुसीं भी ये अवार्ड हासिल कर सकते हो। तो सो असी कोशिश करांगे कि इन्हां दे नक्शे कदम ते चल के इन्हां दे तजर्बात तो फायदा उठाते हुए असी जरूर फैजयाब होवांगे। तो जिस तरह मैं गल करता सा इन्हां दा इतना बड़ा तारफ है कि मैं समझ नहीं आती पई कि यह सफा मेरे सामने भरे है कितों शुरू करा तो कितने खत्म करा। मेरा ख्याल है कि इन्हों के नाम तो शुरू करने तो गलबात भी चलती रहेगी तो प्रोग्राम भी अगे बढ़ता रहेगा। मेरे नाल जिहड़े जिहड़ी अज्ज दे
ਸਾਡੇ ਮਹਿਮਾਨ ਨੇ ਜਿਸ ਤਰ੍ਹਾਂ ਮੈਂ ਅਰਜ਼ ਕੀਤਾ ਕਿ ਬਹੁਤ ਬੜੀ ਸ਼ਖਸੀਅਤ ਨੇ ਸਾਹਿਬਜ਼ਾਦਾ ਸੱਜਾਦ ਮਸੂਦ ਚਿਸ਼ਤੀ ਸਾਹਿਬ ਬਿਲਾ ਸ਼ੁਬਾ ਕਿਸੇ ਤਾਰਫ ਤੇ ਮੁਤਾਜ ਨਹੀਂ ਅਸਲਾਮੁ ਅਲੈਕੁਮ ਵਰਹਿਮਤੁਲਲਾਹ ਜੀ ਵਾਲੇਕੁਮ ਅਸਲਾਮ ਡਾਕਟਰ ਸਾਹਿਬ ਮਾਸ਼ਾਅੱਲਾ ਚਿਸ਼ਤੀ ਸਾਹਿਬ ਮੇਰੇ ਵਾਸਤੇ ਬੜੇ ਇਜ਼ਾਜ਼ ਦੀ ਗੱਲ ਹੈ ਔਰ ਬਲਕਿ ਮੈਂ ਇਮਾਨਦਾਰ ਦੀ ਗੱਲ ਕਿ ਬੜਾ ਫਖਰ ਮਹਿਸੂਸ ਕਰਨਾ ਵਾ ਪਿਆ ਕਿ ਤੁਹਾਡੇ ਵਰਗੇ ਐਸੇ ਨਫੀਸ ਐਸੇ ਖੂਬਸੂਰਤ ਐਸੇ ਤਲੀਮ ਯਾਫਤਾ ਪੜ੍ਹੇ ਲਿਖੇ ਬੰਦੇ ਦੇ ਸਾਹਮਣੇ ਬਹਿ ਕੇ ਮੇਰੇ ਜੈਸਾ ਫਕੀਰ ਬੰਦਾ ਤੁਹਾਡੇ ਨਾਲ ਗੱਲ ਕਰਦਾ ਮੈਂ ਸਮਝਿਆ ਕਿ ਮੈਂ ਬੜਾ ਖੁਸ਼ ਨਸੀਬ ਹਾਂ ਕਿ ਮੈਨੂੰ ਤੁਹਾਡੇ ਨਾਲ ਬਹਿਣ ਦਾ ਮੌਕਾ ਮਿਲਿਆ ਡਾਕਟਰ ਸਾਹਿਬ ਮੈਂ ਖੁਦ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝਦਾ ਕਿ ਮੈਂ FM4 ਨਿਊਜ਼ TV ਚੈਨਲ ਜਿਹਦੇ ਉੱਤੇ ਅੱਜ ਮੌਜੂਦ ਹਾਂ ਔਰ ਇੱਕ ਐਸੀ ਸ਼ਖਸੀਅਤ ਨਾਲ ਮੌਜੂਦ ਹਾਂ ਜਿਹੜੇ ਗੁਫਤਗੂ ਤੋਂ ਬਾਅਦ ਅੰਦਾਜ਼ਾ ਹੁੰਦਾ ਹੈ ਕਿ ਉਹ ਆਪਣੀ ਧਰਤੀ ਮਾਂ ਨਾਲ ਬੜਾ ਪਿਆਰ ਕਰਦੇ ਨੇ ਅਲਹਮਦੁਲਿਲਾ ਜਿਸ ਕੌਮ ਦੇ ਅਫਰਾਦ ਨੇ ਆਪਣੀ ਧਰਤੀ ਮਾਂ ਨਾਲ ਪਿਆਰ ਕੀਤਾ ਹੈ ਉਹ ਕੌਮ ਕਦੀ ਪਿੱਛੇ ਨਹੀਂ ਗਈ ਉਹ ਹਮੇਸ਼ਾ ਤਰੱਕੀ ਕਰਦੀ ਹੈ ਬਹੁਤ ਖੂਬ ਔਰ ਇਹ ਜਿਹੜੀ ਮਿੱਟੀ ਹੈ ਪੂਰੀ ਦੁਨੀਆ ਨਾਲੋਂ ਬਿਹਤਰ ਤਰੀਕੇ ਨਾਲ ਅਸੀਂ ਇਸ ਕਰੋਨੇ ਦੇ ਵਿੱਚੋਂ ਗੁਜ਼ਰੇ ਹਾਂ ਬਿਲਕੁਲ ਔਰ ਉਹ ਇਸ ਮਿੱਟੀ ਦੀ ਖੁਸ਼ਬੂ ਦੀ ਵਜ੍ਹਾ ਨਾਲ ਨਿਕਲੇ ਬਹੁਤ ਅੱਛੇ ਨਹੀਂ ਬਹੁਤ ਅੱਛੇ ਬਹੁਤ ਅੱਛੇ ਕਮਾਲ ਹੋ ਗਿਆ ਜੀ ਕਮਾਲ ਹੋ ਗਈ ਅੱਛਾ ਜੀ ਸਾਹਿਬਜ਼ਾਦਾ ਸਾਹਿਬ ਮਾਸ਼ਾਅੱਲਾ ਮਿੱਟੀ ਦੀ ਖੁਸ਼ਬੂ ਦੇ ਹਵਾਲੇ ਨਾਲ ਮੈਨੂੰ ਤੁਸੀਂ ਬੜਾ ਇੱਕ ਜਿਹੜਾ ਨਾ ਜੀ ਬੜਾ ਮਹਿਸੂਸ ਹੋ ਰਿਹਾ ਮੈਂ ਉਸ ਖੁਸ਼ਬੂ ਤੋਂ ਜਦੋਂ ਅਸੀਂ ਚਲਾਉਂਦੇ ਹਾਂ ਨਾ ਵਾਟਰ ਕੂਲਰ ਜਾਂ ਜਿਹੜੇ ਏਅਰ ਕੂਲਰ ਅਸੀਂ ਜਦੋਂ ਚਲਾਉਂਦੇ ਹਾਂ ਨਾ ਜੀ ਤਾਂ ਉਹਦੀਆਂ ਖਸਾਂ 'ਚੋਂ ਜਿਹੜੀ ਖੁਸ਼ਬੂ ਹੁੰਦੀ ਹੈ ਮਿੱਟੀ ਦੀ ਉਹਦਾ ਇੱਕ ਆਪਣਾ ਜ਼ਾਇਕਾ ਜਾਂ ਉਹਦਾ ਇੱਕ ਆਪਣਾ ਵਾਕਿਆ ਕਿ ਇਸ ਵਤਨ ਔਰ ਇਸ ਧਰਤੀ ਦੀ ਮਿੱਟੀ ਬਿਲਾ ਸ਼ੁਬਾ ਉਹਦਾ ਕੋਈ ਮੁਸ਼ਕ ਕੋਈ ਖੁਸ਼ਬੂ ਉਹਦਾ ਮੁਕਾਬਲਾ ਨਹੀਂ ਕਰ ਸਕਦੀ ਅਸੀਂ ਚੱਲ ਰਹੇ ਹਾਂ ਜੀ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਮਾਸ਼ਾਅੱਲਾ ਮੈਨੂੰ ਪਤਾ ਲੱਗਿਆ ਤੁਸੀਂ ਮਾਹਿਰ ਤਾਲੀਮ ਹੋ ਅਤੇ ਕੀ ਖਿਦਮਾਤ ਅੰਜਾਮ ਦੇ ਰਹੇ ਹੋ ਅਤੇ ਕਿਤਨੇ ਅਰਸੇ ਤੋਂ ਔਰ ਉਸ ਤੋਂ ਪਹਿਲੇ ਮੈਂ ਚਾਹਾਂਗਾ ਜ਼ਰਾ ਆਪਣੀ ਤਾਲੀਮ ਦੇ ਹਵਾਲੇ ਨਾਲ ਕਿੱਥੋਂ ਸ਼ੁਰੂ ਕੀਤੀ ਅਤੇ ਮਾਸ਼ਾਅੱਲਾ ਅੱਜ ਤਾਂ ਫਿਰ ਮਾਸ਼ਾਅੱਲਾ ਮੇਰਾ ਡਾਕਟਰ ਸਾਹਿਬ ਜਿਹੜਾ ਜਨਮ ਭਾਲੇ ਨਾਲ ਗੁਜਰਾਂਵਾਲੇ ਦਾ ਹੈ ਮਾਸ਼ਾਅੱਲਾ ਉਹਦੇ 'ਤੇ ਫਖਰ ਹੈ ਮਾਸ਼ਾਅੱਲਾ ਇਬਤਦਾਈ ਤਾਲੀਮ ਯਾਨੀ ਪ੍ਰਾਇਮਰੀ ਵੀ ਇੱਥੇ ਗੁਜਰਾਂਵਾਲਾ ਕੀਤੀ ਠੀਕ ਹੈ ਮੈਟ੍ਰਿਕ ਵੀ ਗੁਜਰਾਂਵਾਲਾ ਕੀਤਾ ਠੀਕ ਹੈ ਇੰਟਰਮੀਡੀਏਟ ਵੀ ਗੁਜਰਾਂਵਾਲਾ ਕੀਤਾ ਬਹੁਤ ਅੱਛਾ ਉਸ ਤੋਂ ਬਾਅਦ ਗ੍ਰੈਜੂਏਸ਼ਨ ਜਿਹੜੀ ਹੈ ਅੱਛਾ ਮੈਂ ਚੋਕਣਾ ਚਾਹੁੰਦਾ ਇੱਕ ਗੱਲ ਜੀ ਜੀ ਕਿ ਕਿਤੇ ਤੁਸੀਂ ਟਾਟੀਆਂ ਦੇ ਵਿੱਚੋਂ ਤਾਂ ਨਹੀਂ ਇਹ ਡਾਕਟਰ ਸਾਹਿਬ ਟਾਕੀਆਂ ਤੋਂ ਕੀ ਮੁਰਾਦ ਹੈ ਟਾਟੀਆਂ ਟਾਟੀਆਂ ਹਾਂ ਅੱਛਾ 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 ਤਾਂ ਬਿਲਕੁਲ ਜਿਹੜੇ ਟਾਟਾ ਦੇ ਬਹਿ ਕੇ ਪੜੇ ਸਨ ਅਸੀਂ ਉਹਨਾਂ ਚੋਂ ਹੀ ਆ ਜੀ ਮੈਂ ਤੋਂ ਬਿਲਕੁਲ ਸ਼ੁਰੂ ਤੋਂ ਮੈਂ ਵੀ ਟਾਟ ਉੱਤੇ ਬੈਠ ਕੇ ਪੜਿਆ ਬਹੁਤ ਅੱਛੇ ਔਰ ਜਦੋਂ ਮੈਂ ਪ੍ਰਾਇਮਰੀ ਕਲਾਸ ਜੀ ਜੀ ਪੰਜਵੀਂ ਜੀ ਸੋਚ ਵੀ ਜਦੋਂ ਪੜ੍ਹਦਾ ਸਾਂ ਨਾ ਜੀ ਜੀ ਤੇ ਮੈਂ ਘਰੋਂ ਇੱਕ ਬੋਰੀ ਚੁੱਕ ਲੈ ਕੇ ਬਹੁਤ ਅੱਛੇ ਬਹੁਤ ਇਹ ਮੈਂ ਸੁਣਨਾ ਚਾਹੁੰਦਾ ਸਾਂ ਜੀ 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 ਬਿਲਕੁਲ ਠੀਕ ਹੈ ਔਰ ਉਹ ਬੋਰੀ ਮੈਂ ਅੱਜ ਵੀ ਸਾਂਭ ਕੇ ਰੱਖੀ ਹੈ ਮੈਨੂੰ ਪਤਾ ਹੁੰਦਾ ਨਾ ਮੈਂ ਬੋਰੀ ਨਾਲ ਹਾਏ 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 ਬਹੁਤ ਅੱਛੇ ਕਿਉਂਕਿ ਉਸ ਬੋਰੀ ਚੋਂ ਵੀ ਇੱਕ ਖੁਸ਼ਬੂ ਆਉਂਦੀ ਹੈ ਇਸ ਵਾਸਤੇ ਕਿ ਉਹਨੂੰ ਮੈਂ ਆਪਣੇ ਵਤਨ ਦੀ ਮਿੱਟੀ ਉੱਤੇ ਰੱਖਦਾ ਬਿਲਕੁਲ ਬਹੁਤ ਅੱਛੇ ਔਰ ਸਾਡਾ ਸਕੂਲ ਜਿਹੜਾ ਸੀ ਨਾ ਜੀ ਉਹਦਾ ਫਰਸ਼ ਕੋਈ ਨਹੀਂ ਸੀ ਉਹ ਕੱਚੀ ਮਿੱਟੀ ਸੀ ਔਰ ਉਸ ਕੱਚੀ ਮਿੱਟੀ ਦੀ ਖੁਸ਼ਬੂ ਜਿਹੜੀ ਹੈ ਨਾ ਬਿਲਕੁਲ ਠੀਕ ਹੁਣ ਤੱਕ ਉਸ ਬੋਰੀ ਦੇ ਵਿੱਚੋਂ ਉਹ ਬੋਰੀ ਚੋਂ ਆਉਂਦੀ ਹੈ ਬਹੁਤ ਅੱਛੇ ਜਿਹੜੀ ਮੈਨੂੰ ਸਾਰੀਆਂ ਖੁਸ਼ਬੂਆਂ ਖੁਸ਼ਬੂਆਂ ਤੋਂ ਪਿਆਰੀ ਚੰਗੀ ਲੱਗਦੀ ਹੈ ਔਰ ਪਿਆਰੀ ਬਹੁਤ ਅੱਛੇ ਬਹੁਤ ਅੱਛੇ ਅੱਗੇ ਜੀ ਡਾਕਟਰ ਸਾਹਿਬ ਉਸ ਤੋਂ ਬਾਅਦ ਮੈਂ ਮਾਸਟਰ ਜਿਹੜਾ ਲਾਹੌਰ ਕੀਤਾ ਠੀਕ ਹੈ ਫਿਰ ਕੁਛ ਅਰਸੇ ਤੋਂ ਬਾਅਦ ਮੈਂ MBA ਕੀਤਾ ਠੀਕ ਇਸ ਤੋਂ ਇਲਾਵਾ ਦੁਨੀਆ ਦੇ ਕਈ ਮੁਲਕਾਂ 'ਚ ਜਾ ਕੇ ਮੈਨੇਜਮੈਂਟ ਕੋਰਸ ਕੀਤੇ ਕਾਨਫਰੰਸਾਂ ਅਟੈਂਡ ਕੀਤੀਆਂ ਡਿਫਰੈਂਟ ਕਿਸਮ ਦੇ ਜਿਹੜੇ ਮਾਮਲਾਤ ਨੇ ਐਜੂਕੇਸ਼ਨ ਦੇ ਹਵਾਲੇ ਨਾਲ ਉਹ ਮੈਂ ਉੱਥੇ ਜਾ ਕੇ ਆਪਣੇ ਮੁਲਕ ਦੀ ਨੁਮਾਇੰਦਗੀ ਵੀ ਕੀਤੀ ਆਪਣੇ ਮੁਲਕ ਵੱਲੋਂ ਬਹੁਤ ਕੁਛ ਦੂਸਰੇ ਲੋਕਾਂ ਨੂੰ ਵੀ ਦਿੱਤਾ ਠੀਕ ਹੈ ਉਹਨਾਂ ਦੇ ਕੋਲੋਂ ਵੀ ਸਿੱਖਿਆ ਬਿਲਕੁਲ ਹਾਸਲ ਕੀਤਾ ਹੁਣ ਤੱਕ ਦੀ ਮੈਂ ਸਕਾਊਟਿੰਗ ਦੇ ਪਲੇਟਫਾਰਮ ਤੋਂ ਠੀਕ ਹੈ ਜਿਹਦਾ ਕਿ ਮੈਂ ਨੈਸ਼ਨਲ ਕਮਿਸ਼ਨਰ ਫਾਈਨਾਂਸ ਹਾਂ ਇਹਨੂੰ HDB ਕਹਿੰਦੇ ਨੇ ਅਨਰੇਰੀ ਟ੍ਰਾਈਲਰ ਬਿਲਕੁਲ ਠੀਕ ਹੈ ਮੈਨੂੰ ਮੌਕਾ ਮਿਲਿਆ 110 ਮੁਲਕਾਂ 'ਚ ਜਾਣ ਦਾ ਠੀਕ ਹੈ ਔਰ ਮੈਂ ਜਿਸ ਜਗ੍ਹਾ ਜਿਸ ਮੁਲਕ 'ਚ ਵੀ ਗਿਆ ਨਾ ਮੇਰੀ ਕੋਸ਼ਿਸ਼ ਸੀ ਕਿ ਮੈਂ ਆਪਣੇ ਮੁਲਕ ਦਾ ਨੁਮਾਇੰਦਾ ਬਣ ਕੇ ਜਾਵਾਂ ਬਹੁਤ ਅੱਛੇ ਬਹੁਤ ਬੜਾ ਇਜ਼ਾਮ ਮੈਂ ਦੱਸਾਂ ਕਿ ਪਾਕਿਸਤਾਨ ਕਿੰਨਾ ਪੁਰਅਮਨ ਮੁਲਕ ਹੈ ਬਿਲਕੁਲ ਠੀਕ ਪਾਕਿਸਤਾਨ ਦੇ ਵਿੱਚ ਇੱਕ ਦੂਸਰੇ ਨਾਲ ਅਸੀਂ ਕਿੰਨਾ ਪਿਆਰ ਔਰ ਕਿੰਨੀ ਦੋਸਤੀ ਰੱਖਦੇ ਹਾਂ ਔਰ ਇੱਕ ਦੂਸਰੇ ਦਾ ਕਿੰਨਾ ਅਹਿਸਾਸ ਰੱਖਦੇ ਹਾਂ ਬਿਲਕੁਲ ਠੀਕ ਹੈ ਇਹ ਮੈਂ ਜਿਸ ਜਗ੍ਹਾ 'ਤੇ ਗਿਆ ਨਾ ਜੀ ਇਹ ਜਾ ਕੇ ਮੈਂ ਉਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਵਾਜ਼ਿਆ ਕੀਤਾ ਔਰ ਮੈਂ ਮਨਾਇਆ ਬਹੁਤ ਅੱਛੇ ਉਹਨਾਂ ਨੂੰ ਸਾਬਤ ਕੀਤਾ
मैं क्या साड़ी मुलाकात का आगाज जड़ा ना जी वह होंगे सलाम अलैकुम तुहाडे ते सलामती हो गए तुहाडे ते सलामती हो गए मैं क्या मैनू इहदा कोई अल्टरनेटिव दसो चीज पूरी दुनिया चो लिया के दे ਕਿਸੇ ਮਜ਼ਹਬ ਚੋਂ ਦੇ ਦਿਓ ਔਰ ਇਹ ਮੇਰੇ ਇਸਲਾਮ ਨੇ ਦਿੱਤਾ ਹੈ ਅਲਹਮਦੁਲਿਲਾ ਇਹ ਮੇਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਦਿੱਤਾ ਹੈ ਮੈਨੂੰ ਇਹਦੇ ਤੇ ਬੜਾ ਫਖਰ ਹੈ ਮਾਸ਼ਾਅੱਲਾ ਅੱਛਾ ਤੁਸੀਂ ਸਕੋਟਿੰਗ ਦੀ ਗੱਲ ਕੀਤੀ ਗੱਲ ਇਹ ਕਿ ਸਾਡੇ ਮੁਆਸ਼ਰੇ ਦੇ ਵਿੱਚ ਕਈ ਐਸੇ ਲੋਕ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਕੋਟਿੰਗ ਇੱਕ ਹੀ ਸ਼ੈਅ ਹੈ ਜ਼ਰਾ ਇਹਦੇ 'ਚ ਮੈਨੂੰ ਥੋੜ੍ਹੀ ਜਿਹੀ ਵਜ਼ਾਹਤ ਚਾਹੀਦੀ ਹੋਵੇਗੀ ਮੇਰੇ ਸੁਣਨ ਵਾਲਿਆਂ ਵਾਸਤੇ ਤਾਂ ਕਿ ਉਹਨਾਂ ਨੂੰ ਰਹਿਨਮਾਈ ਮਿਲੇ ਜੀ ਡਾਕਟਰ ਸਾਹਿਬ ਇਹਦੇ 3 ਹਿੱਸੇ ਨੇ ਜੀ ਜੀ 6 ਸਾਲ ਤੋਂ ਲੱਗ ਕੇ 11 ਸਾਲ ਤੱਕ ਦੇ ਜਿਹੜੇ ਬੱਚੇ ਨੇ ਨਾ ਠੀਕ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸ਼ਾਹੀਨ ਸਕਾਊਟ ਠੀਕ ਹੋ ਸ਼ਾਹੀਨ ਕਿਹੜਾ ਇਕਬਾਲ ਦਾ ਸ਼ਾਹੀਨ ਸ਼ਾਹੀਨ ਓਕੇ ਸ਼ਾਹੀਨ ਬਿਲਕੁਲ ਠੀਕ ਜਿਹੜਾ ਇਕਬਾਲ ਦਾ ਸ਼ਾਹੀਨ ਬਿਲਕੁਲ ਠੀਕ ਇਸ ਉਮਰ ਦੇ ਵਿੱਚ ਬੱਚੇ ਦੀ ਖਾਹਿਸ਼ ਹੁੰਦੀ ਹੈ ਕਿ ਮੇਰੀ ਉਡਾਨ ਬੜੀ ਉੱਚੀ ਹੋਵੇ ਬਿਲਕੁਲ ਠੀਕ ਹੈ ਇਸ ਵਾਸਤੇ ਅਸੀਂ ਉਹਨਾਂ ਨੂੰ ਸ਼ਾਹੀਨ ਦਾ ਨਾਮ ਦੇ ਤਾਂ ਕਹਿੰਦੇ ਹਾਂ ਠੀਕ 11 ਜਮ੍ਹਾਂ ਕਰੀਏ 16 ਤੱਕ ਠੀਕ ਤੇ ਇਹ ਆ ਜਾਂਦੇ ਨੇ ਸਕਾਊਟ ਸਕਾਊਟ ਜਿਹੜੇ ਸ਼ਾਹੀਨ ਨੇ ਸ਼ਾਹੀਨ ਸਕਾਊਟ ਨੇ ਉਹਨਾਂ ਦਾ ਜਿਹੜਾ ਮਕਸਦ ਹੈ ਜ਼ਿੰਦਗੀ ਦਾ ਉਹ ਵੇ ਉੱਚੀ ਪਰਵਾਸ ਠੀਕ ਜਿਹੜੇ ਸਕਾਊਟ ਨੇ ਜਿਨ੍ਹਾਂ ਦੀ ਉਮਰ 12 ਤੋਂ 16 ਦੇ ਦਰਮਿਆਨ ਹੋ ਗਈ ਦੇ ਦਰਮਿਆਨ ਆ ਜਾਂਦੀ ਹੈ ਉਹਨਾਂ ਦਾ ਜ਼ਿੰਦਗੀ ਦਾ ਮਕਸਦ ਹੈ ਬੀ ਪ੍ਰਪੇਅਰਡ ਜਾਂ ਤੁਸੀਂ ਕਹਿ ਲਓ ਹਰ ਵਕਤ ਤਿਆਰ ਹਰ ਵਕਤ ਤਿਆਰ ਰਹਿਣਾ ਬਾਧਾ ਵਾਲੇ ਆਉਣ ਵਾਲੇ ਵਕਤ ਜਾਂ ਜਿਹੜੇ ਸਾਨੂੰ ਮਸਾਇਲ ਨੇ ਜਿਹੜੀ ਪ੍ਰੋਬਲਮ ਨੇ ਕੋਈ ਪ੍ਰੋਬਲਮ ਕੋਈ ਮਸਲਾ ਬਿਲਕੁਲ ਚੀਜ਼ ਕੋਈ ਚੈਲੰਜ ਬਿਲਕੁਲ ਠੀਕ ਉਹਦੇ ਵਾਸਤੇ ਤਿਆਰ ਹਰ ਫਿਜ਼ੀਕਲ ਜਿਸਮਾਨੀ ਤੌਰ ਤੇ ਆਪਣੇ ਨੂੰ ਤਿਆਰ ਰੱਖਣਾ ਔਰ 16 ਪਲੱਸ 16 ਜਮਾਂ ਤੋਂ ਲੱਗ ਕੇ 17 ਤੋਂ ਲੱਗ ਕੇ ਤੇ 25 ਸਾਲ ਤੱਕ ਅਸੀਂ ਉਹਨੂੰ ਕਹਿੰਦੇ ਹਾਂ ਰੋਵਰ ਸਕਾਊਟ ਠੀਕ ਰੋਵਰ ਸਕਾਊਟ ਜਿਹੜਾ ਨਾ ਉਹਦਾ ਮਾਟੋ ਕਹਿ ਲਓ ਜਾਂ ਮਕਸਦ ਕਹਿ ਲਓ ਉਹ ਵੇ ਖਿਦਮਤ ਬਹੁਤ ਅੱਛੀ ਬਹੁਤ ਅੱਛੀ ਸਰਵਿਸ ਬਹੁਤ ਅੱਛੇ ਕਿਹਨਾਂ ਦੀ ਸਰਵਿਸ ਕਿਹਨਾਂ ਦੀ ਖਿਦਮਤ ਇਨਸਾਨੀਅਤ ਦੀ ਖਿਦਮਤ ਤੇ ਇਨਸਾਨੀਅਤ ਦੀ ਖਿਦਮਤ ਦਾ ਜਿਹੜਾ ਦਰਸ ਹੈ ਨਾ ਦੁਨੀਆ ਆਲਮ ਦੇ ਵਿੱਚ ਸਭ ਨਾਲੋਂ ਪਹਿਲਾਂ ਮੇਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਔਰ ਉਹਨਾਂ ਨੇ ਪ੍ਰੈਕਟੀਕਲ ਕਰਕੇ ਦਿੱਤਾ ਹੈ ਤੁਸੀਂ ਦੇਖੋ ਨਾ ਕਿ ਇੱਕ ਬੁੜੀਆ ਦਾ ਸਮਾਨ ਹਾਏ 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 ਵਾਹ ਵਾਹ ਬਹੁਤ ਅੱਛੇ ਨਾਮਦਾਰ ਵਜਾਇ ਤਖਲੀਕੇ ਕਾਇਨਾਤ ਦੇ ਮਾਮੂ ਲੰਬੀ ਆਸ ਨੇ ਮੋਢੇ ਤੇ ਰੱਖ ਕੇ ਲੈ ਕੇ ਵਜ੍ਹਾ ਨਹੀਂ ਪੁੱਛੀ ਕਿ ਤੂੰ ਕਿਉਂ ਜਾ ਰਹੀ ਹੈ ਜਿਸ ਖੌਫ ਡਰ ਤੋਂ ਤੁਸੀਂ ਜਾ ਰਹੇ ਹੋ ਨਾ ਮੈਂ ਉਹਨੇ ਕਿਹਾ ਕਿ ਵਾਕਈ ਮੈਨੂੰ ਕਿਸੇ ਦੱਸਿਆ ਸੀ ਕਿ ਇਹ ਜਿਹੜਾ ਨਾਮ ਹੈ ਮੁਹੰਮਦ ਜਿਹੜਾ ਬੰਦਾ ਜਿਹੜੀ ਬੀਬੀ ਜਿਹੜਾ ਛੋਟਾ ਵੱਡਾ ਉਹਨਾਂ ਨਾਲ ਗੱਲ ਕਰ ਲੈਂਦਾ ਉਹਦਾ ਨਾ ਹੋ ਜਾਂਦਾ ਹੈ ਬਿਲਕੁਲ ਠੀਕ ਤੇ ਮੈਂ ਤੇਰੇ اخلاق ਤੋਂ ਤੇਰੀ ਮੁਹੱਬਤ ਤੋਂ ਤੇਰੇ ਅੰਦਾਜ਼ ਤੋਂ متاثر ਹੋ ਕੇ ਤੇ ਮੈਂ ਵੀ ਤੇਰੇ ਪੈਰਾਂ 'ਚ ਬਹਿਣਾ ਚਾਹੁੰਦੀ ਹਾਂ ਔਰ ਉਹ ਖਤੂਨ ਨੇ ਕਲਮਾ ਪੜਿਆ ਲੇਕਿਨ ਦੇਖਣ ਵਾਲੀ ਗੱਲ ਇਹ ਵੇ ਕਿ ਅਸੀਂ ਇਹਨੂੰ ਹੁਣ ਸਿਰਫ ਇੱਕ ਕਹਾਣੀ ਦੇ ਤੌਰ ਤੇ ਨਾ ਲਈਏ ਬਿਲਕੁਲ ਠੀਕ ਬੱਚਿਆਂ ਕੇ ਪੇਸ਼ ਕਰ ਰਹੇ ਹਾਂ ਜਦੋਂ ਬੱਚਿਆਂ ਦੇ ਵਾਲਦੈਨ ਬਿਲਕੁਲ ਅਮਲੀ ਤੌਰ ਤੇ ਦਾ ਮੁਜ਼ਾਹਰਾ ਕਰਨਗੇ ਤੇ ਫਿਰ ਬੱਚੇ ਵੀ ਕਰਨ ਫਿਰ ਬੱਚੇ ਵੀ ਕਰਨ ਇਸ ਘਰ ਦੇ ਵਿੱਚ ਨਾ ਮੇਰੇ ਕੋਲ ਬਾਅਦ ਕਦ ਐਸੇ ਕੇਸ ਆਉਂਦੇ ਨੇ ਉਹ ਕਹਿੰਦੇ ਨੇ ਜੀ ਤੁਸੀਂ ਚਾਈਲਡ ਸਾਈਕੋਲੋਜੀ 'ਚ ਤੁਹਾਡੀ ਬੜੀ ਮਹਾਰਤ ਹੈ ਹਾਂ ਮੈਂ ਬਿਲਕੁਲ ਇਸੇ ਤਰ੍ਹਾਂ ਵੀ ਆਉਣ ਲੱਗਾ ਸਾਂ ਜੀ ਅਮਰੀਕਾ ਤੋਂ ਕਰਕੇ ਆਏ ਹੋ ਠੀਕ ਹੈ ਤੇ ਸਾਨੂੰ ਇਹ ਦੱਸੋ ਮੇਰੇ ਕੋਲ ਬਾਅਦ ਕੇਸ ਆ ਜਾਂਦੇ ਨੇ ਜਿਹੜੇ ਵਿਗੜੇ ਬੱਚਿਆਂ ਦੇ ਕੇਸ ਜੀ ਜੀ ਅੱਛਾ ਮੇਰੇ ਕੋਲ ਉਂਝ ਤਾਂ ਵੈਸੇ ਸਾਰੇ ਵਿਗੜੇ ਆ ਸਾਡਾ ਇਹ ਵਿਗਾੜ ਵੀ ਬਾਸ ਕਦ ਬੜਾ ਚੰਗਾ ਲੱਗਦਾ ਇਹਦਾ ਵੀ ਆਪਣਾ ਹੁਸਨ ਹੈ ਜੀ ਮੈਂ ਇਹਦੀ ਮਿਸਾਲ ਦਿਆਂਗਾ ਕਿ ਜਿਸ ਘਰ ਦੇ ਵਿੱਚ ਮਾਂ ਤੇ ਪਿਓ ਨਮਾਜ਼ੀ ਹੁੰਦੇ ਨੇ ਨਾ ਅੱਲਾਹੁ ਅਕਬਰ ਉਸ ਘਰ ਦਾ ਛੋਟਾ ਜਿਹਾ ਬੱਚਾ ਜਿਹਨੂੰ ਪਤਾ ਹੀ ਨਹੀਂ ਹੈ ਕੀ ਵਾਹ ਉਹ ਮਾਂ ਬਾਪ ਦੇ ਨਾਲ ਵਜ਼ੂ ਕਰੇਗਾ ਬਿਲਕੁਲ ਇਸੇ ਤਰ੍ਹਾਂ ਜਾਂ ਨਮਾਜ਼ ਤੇ ਖਲੋਵੇਗਾ ਜਾਂ ਖਲੋਵੇਗੀ ਬੱਚੀ ਇਹ ਤੋਂ ਦੁਪੱਟਾ ਲਏ ਦੁਪੱਟਾ ਲਏਗੀ ਬੇਟਾ ਹੁੰਦਾ ਮੁੰਡਾ ਤੇ ਉਹ ਸਿੱਤ ਟੋਪੀ ਲਵੇਗਾ ਟੋਪੀ ਲਵੇਗਾ ਹੋਠ ਵੀ ਲਾਏਗਾ ਬਿਲਕੁਲ ਇਸ ਰੁਕੂ ਵੀ ਜਾਏਗਾ ਸਜਦੇ ਵੀ ਜਾਏਗਾ ਇੱਕ ਚੱਕਰ ਵੀ ਲਾਏਗਾ ਕਦੇ ਮਾਂ ਦੇ ਉੱਤੇ ਵੀ ਬਹਿ ਜਾਏਗਾ ਬਿਲਕੁਲ ਜਿੱਥੇ ਮਾਂ ਨੇ ਸਜਦਾ ਕਰਨਾ ਉੱਥੇ ਜਾ ਪਵੇਗਾ ਅੱਲਾਹ ਲੇਕਿਨ ਹੋ ਕੀ ਰਿਹਾ ਮਾਹੌਲ ਤੋਂ ਸਿੱਖ ਰਿਹਾ ਅਗਰ ਅਸੀਂ ਵੱਡੇ ਜਿਹੜੇ ਹਾਂ ਇਹ ਉਮੀਦ ਰੱਖਦੇ ਹਾਂ ਕਿ ਸਾਡੇ ਬੱਚੇ ਬੜੇ ਅੱਛੇ ਹੋਣ ਬੜੇ ਨੇਕ ਹੋਣ ਬੜੀ ਤਰੱਕੀ ਕਰਨ ਦੁਨੀਆ ਆਲਮ 'ਚ ਉਹਨਾਂ ਦਾ ਨਾਂ ਹੋਵੇ ਇਹ ਦੁਨੀਆ 'ਚ ਆਲਮ ਦੇ ਵਿੱਚ ਉਹਨਾਂ ਦਾ ਨਾਂ ਹੋ ਸਕਦਾ ਹੈ ਅਗਰ ਅਸੀਂ ਆਪਣੇ ਆਪ ਨੂੰ ਬਦਲ ਲਈਏ ਅਸੀਂ ਆਪਣੇ ਆਪ ਨੂੰ ਅਸੀਂ ਆਪਣੇ ਆਪ ਨੂੰ
ਜਿਹਨੂੰ ਕਹਿੰਦੇ ਨਾ ਰੋਲ ਮਾਡਲ, ਉਹ ਪੇਸ਼ ਕਰੀਏ ਆਪਣੀ ਔਲਾਦ ਅੱਗੇ, ਆਪਣੀ ਔਲਾਦ ਦੇ ਅੱਗੇ ਅਸੀਂ ਪੇਸ਼ ਕਰੀਏ ਤੇ ਸਾਡੀ ਔਲਾਦ ਵੀ ਬਿਲਕੁਲ ਉਸ ਤਰ੍ਹਾਂ ਹੋ ਜਾਏਗੀ ਜਿਵੇਂ ਕਿ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਪੂਰੇ ਪਹਿਲੇ 40 ਸਾਲ ਕਿਸੇ ਨਹੀਂ ਸੀ ਪਤਾ ਕਿ ਅੱਲਾਹ ਦੇ ਨਬੀ ਨੇ, ਬਿਲਕੁਲ ਠੀਕ, ਉਹਨਾਂ ਨੇ ਆਪਣੇ ਕਿਰਦਾਰ ਦੇ ਨਾਲ ਸਾਰਾ ਫੋਕਸ, ਸਾਰੀ ਤਵੱਜੋ, ਸਾਰਾ ਕੰਮ ਉਹ ਕਿਰਦਾਰ ਸਾਜ਼ੀ ਤੇ ਰੱਖਿਆ, ਜਿਹਦੀ ਵਜ੍ਹਾ ਤੋਂ ਲੋਕਾਂ ਨੇ ਆਪਣੀਆਂ ਅਮਾਨਤਾਂ ਉਹਦੇ 'ਚ ਖਿਆਨਤ ਨਹੀਂ ਕੀਤੀ, ਬਿਲਕੁਲ ਠੀਕ ਹੈ, ਲੋਕਾਂ ਨੇ ਆਪਣੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਜ਼ਿੰਦਾ ਦਰਗੋਰ ਕਰਨਾ ਬੰਦ ਕਰ ਦਿੱਤਾ, ਬੰਦ ਕਰ ਦਿੱਤਾ, ਵਾਅਦਾ ਖਿਲਾਫੀ ਬੰਦ ਕਰ ਦਿੱਤੀ, ਭਰਾ ਭਰਾ ਦਾ ਦੁਸ਼ਮਣ ਸੀ, ਦੋਸਤੀ ਦੋਸਤੀ ਤਬਦੀਲ ਹੋ ਗਈ, ਫਿਰ ਉਹਨਾਂ 40 ਸਾਲ ਦੀ ਉਮਰ 'ਚ ਸਫਾ ਦੇ ਮੁਕਾਮ ਦੇ ਉੱਤੇ ਜਦੋਂ ਐਲਾਨ ਕੀਤਾ, ਇਸ ਤੋਂ ਪਹਿਲੇ ਅਮੀਨ ਤੇ ਸਾਦਕ ਦਾ ਲਕਬ ਉਹ ਮਿਲ ਚੁੱਕਿਆ, ਹਾਸਲ ਕਰ ਆਪਣੇ ਕਿਰਦਾਰ ਦੇ ਨਾਲ, ਬਿਲਕੁਲ, ਤੇ ਜਦੋਂ ਆਪਨੇ ਐਲਾਨ ਕੀਤਾ ਉੱਥੇ ਸਵਾਲ ਪੈਦਾ ਹੋਇਆ ਕਿ ਤੁਸੀਂ ਕਿਸ ਤਰ੍ਹਾਂ ਸਾਬਤ ਕਰੋਗੇ ਕਿ ਤੁਸੀਂ ਅੱਲਾਹ ਦੇ ਨਬੀ ਹੋ, ਆਪਨੇ ਉੱਥੇ ਕੁਰਬਾਨ ਜਮਾ, ਸਾਰੀ ਕਾਇਨਾਤ ਉਸ ਵਕਤ ਆਪ ਦਾ ਜਵਾਬ ਸੁਣਨ ਵਾਸਤੇ ਬੇਤਾਬ ਸਨ, ਬੇਤਾਬ ਸੀ, ਆਪਨੇ ਕਿਹਾ ਕਿ ਮੇਰਾ ਬਚਪਨ ਤੁਹਾਡੇ ਸਾਹਮਣੇ, ਮੇਰਾ ਲੜਕਪਨ, ਬਿਲ ਜਵਾਨੀ ਤੋਂ ਲੈ ਜਵਾਨੀ, ਬਿਲਕੁਲ, ਹੁਣ ਬੁਢਾਪਾ, ਕਿਆ ਕਦੀ ਝੂਠ ਬੋਲਿਆ ਜਵਾਬ ਆਇਆ ਨਹੀਂ, ਵਾਅਦਾ ਖਿਲਾਫੀ ਕੀਤੀ ਜਵਾਬ ਆਇਆ ਨਹੀਂ, ਕਿਆ ਮੈਂ ਕਦੀ ਘੱਟ ਤੋਲਿਆ, ਕਿਆ ਮੈਂ ਕਦੀ ਕਿਸੇ ਮਾਮਲੇ ਦੇ ਵਿੱਚ ਵੀ ਦੋ ਨੰਬਰੀ ਕੀਤੀ, ਬਹੁਤ ਜਵਾਬ ਆਇਆ ਨਹੀਂ, ਤੇ ਕਹਿਣ ਲੱਗੇ ਕਿ ਮੇਰਾ ਸੱਚਾ ਹੋਣ ਵਾਸਤੇ ਹੀ ਕਾਫੀ ਹੈ, ਔਰ ਲੋਕਾਂ ਨੇ ਤਸਲੀਮ ਕੀਤਾ, ਮਤਲਬ ਇਹ ਕਿ ਉਹਨਾਂ ਨੇ ਲੋਕਾਂ ਦੇ ਕੋਲੋਂ ਆਪਣਾ ਰੈਫਰੈਂਡਮ ਕਰਵਾ, ਰੈਫਰੈਂਡਮ ਕਰਵਾ ਲਿਆ, ਬਿਲਕੁਲ, ਉਹਨਾਂ ਕੋਲੋਂ ਕਰ, ਬਿਲਕੁਲ ਠੀਕ, ਇਹ ਤਾਂ ਵੱਖਰੀ ਗੱਲ ਹੈ ਨਾ ਕਿ ਅਬੂ ਲਾਹਬ ਜੈਸੇ ਵੀ ਅਫਰਾਦ ਮੌਜੂਦ ਸਨ, ਔਰ ਉਹਨਾਂ ਨੂੰ ਪਤਾ, ਤੁਹਾਨੂੰ ਪਤਾ ਉਹਨਾਂ ਦਾ ਫਿਰ ਆਖਿਰ ਤੇ ਕੀ, ਆਖਿਰ ਤੇ ਉਹਨਾਂ ਦੇ ਦਿਲਾਂ ਤੇ ਮੋਹਰਾਂ ਲੱਗੀਆਂ ਸਨ, ਬਿਲਕੁਲ ਠੀਕ, ਲੇਕਿਨ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ 40 ਸਾਲ ਤੱਕ ਆਪਣੇ ਕਿਰਦਾਰ ਦੇ ਨਾਲ, ਬਿਲਕੁਲ, ਉੱਥੇ ਅਰਬਸਤਾਨ ਦੇ ਜਹਾਲਤ ਦਾ ਮੁਆਸ਼ਰੇ ਨੂੰ ਇੱਕ ਬਿਹਤਰ, ਆਪਣੇ ਇਖਲਾਕ ਨਾਲ, ਆਪਣੇ ਕਿਰਦਾਰ ਨਾਲ ਮੁਨੱਵਰ ਕੀਤਾ, ਤੇ ਸਾਡੇ ਵਾਸਤੇ ਉਹ ਰਹਿਨਮਾ ਨੇ, ਬੇਸ਼ੱਕ ਸਾਡੇ ਵਾਸਤੇ ਉਹ ਮਸ਼ਲੇ ਰਾਹ ਨੇ, ਅਸੀਂ ਉਹਨਾਂ ਦੀ ਹੁਸਵੇ ਹਸਨਾ ਨੂੰ, ਸਬਦਾਂ ਨੂੰ, ਮਾਸ਼ਾਅੱਲਾ ਮਾਸ਼ਾਅੱਲਾ ਅਪਣਾ ਲਈਏ, ਤੇ ਫਿਰ ਇਹ ਕੌਮ ਜਿਹੜੀ ਹੈ ਨਾ, ਮੈਨੂੰ ਪਤਾ ਲੱਗਦਾ ਪਿਆ ਤੁਹਾਡੀ ਗੁਫ਼ਤਗੂ ਤੋਂ, ਤੁਹਾਡੀ ਗੱਲਬਾਤ ਤੋਂ ਪਤਾ ਲੱਗਦਾ ਪਿਆ ਕਿ ਹੁਣ ਮੈਨੂੰ ਸਮਝ ਆਉਂਦੀ ਵੀ ਕਿ ਤੁਹਾਨੂੰ ਸਾਹਿਬਜ਼ਾਦਾ ਕਿਉਂ ਆਖਦੇ ਨੇ ਜੀ, ਮਾਸ਼ਾਅੱਲਾ ਮਾਸ਼ਾਅੱਲਾ, ਬਹੁਤ ਅੱਛੇ। ਅੱਛਾ ਜੀ, ਆਪਣਾ ਚਿਸ਼ਤੀ ਸਾਹਿਬ, ਮੈਂ ਚਾਹਾਂਗਾ ਮਜ਼ੀਦ ਇਸ ਸਿਲਸਿਲੇ ਨੂੰ ਅੱਗੇ ਵਧਾਉਂਦੇ ਹਾਂ, ਕਿਉਂਕਿ ਤੁਸੀਂ ਮਾਹਿਰ ਤਾਲੀਮੀ ਹੋ ਔਰ ਤੁਸੀਂ ਇੱਕ ਚੇਨ, ਯਾਨੀ ਕਿ ਇੱਕ ਤੋਂ ਜ਼ਿਆਦਾ ਆਪਣੇ ਸਕੂਲ ਇਦਾਰੇ ਜਿਹੜੇ ਤੁਸੀਂ ਚਲਾ ਰਹੇ ਹੋ, ਜਦੋਂ ਤੁਸੀਂ ਇੰਨੇ ਪੜ੍ਹ ਲਿਖ ਗਏ, ਬਾਹਰ ਦੇ ਮੁਲਕਾਂ ਦੇ ਦੌਰੇ ਕੀਤੇ ਔਰ ਸਾਰੇ ਮਾਮਲਾ ਤੁਸੀਂ ਕਰਦੇ, ਤੁਹਾਨੂੰ ਜ਼ਰੂਰਤ ਕਿਉਂ ਪੇਸ਼ ਆਈ ਕਿ ਤੁਸੀਂ ਆਪਣਾ ਸਕੂਲ ਵੀ ਬਣਾਵੋ? ਦੇਖੋ, ਗੱਲ ਇਹ ਕਿ ਮੈਂ ਇਸ ਮਿੱਟੀ 'ਚੋਂ ਪੈਦਾ ਹੋਇਆ ਅਤੇ ਇਸ ਮਿੱਟੀ 'ਚ ਜਾਣਾ ਹੈ, ਬੇਸ਼ੱਕ, ਅਤੇ ਮੇਰੀ ਇਹ ਬੜੀ ਖਾਹਿਸ਼ ਸੀ ਕਿ ਇਸ ਧਰਤੀ ਦੇ ਉੱਤੇ, ਮੇਰੀ ਪਾਕ ਸਰਜ਼ਮੀਨ ਦੇ ਉੱਤੇ ਵਸਣ ਵਾਲੇ ਜਿਹੜੇ ਨਸਲੇ ਨੌ ਨੇ, ਜਿਹੜੇ ਨਵੇਂ ਬੱਚੇ ਨੇ, ਜਿਹੜੇ ਆਉਣ ਵਾਲੇ ਬੱਚੇ ਨੇ, ਉਹਨਾਂ ਦੀ ਖਿਦਮਤ ਤਾਲੀਮ ਦੇ ਜ਼ਰੀਏ ਇਸ ਤਰ੍ਹਾਂ ਦੀ ਕੀਤੀ ਜਾਏ ਕਿ ਉਹਨਾਂ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਹੋਵੇ। ਇੱਕ ਚੀਜ਼ ਨੂੰ ਮੈਂ ਫੋਕਸ ਕੀਤਾ ਹੈ ਮੇਰੇ ਅਦਾਰਿਆਂ ਦੇ ਵਿੱਚ, ਯਾਨੀ ਇਹ ਬੇਸ ਕਰਦਾ ਹੈ ਆਈਡੀਆਲੋਜੀ ਆਫ ਇਸਲਾਮ। ਠੀਕ ਹੋ, ਆਈਡੀਆਲੋਜੀ ਆਫ ਇਸਲਾਮ ਸਵਾਲ ਹੁੰਦਾ ਹੈ ਕਿ ਹੈ ਕੀ ਇਹ, ਠੀਕ ਹੈ ਨਾ, ਇਹਦਾ ਤਲਕ ਇਹ ਨਹੀਂ ਕਿ ਹੱਥ ਕਿੱਥੇ ਬੰਨੇ ਨੇ, ਬਿਲਕੁਲ ਇਹ ਨੂੰ ਚੀ ਕਹਿਣਾ ਜਾਂ ਨਹੀਂ ਕਹਿਣਾ, ਰਫਾਈ ਦੈਨ ਕਰਨਾ ਜਾਂ ਨਹੀਂ ਕਰਨਾ, ਉਹਦਾ ਤਲਕ ਇਹਦੇ ਨਾਲ ਨਹੀਂ, ਇਹਦਾ ਤਲਕ ਇਹ ਸੱਚ ਬੋਲਦਾ। ਬਹੁਤ ਅੱਛੀ ਮਿਲਾਵਟ, ਬਹੁਤ ਅੱਛੀ, ਬਹੁਤ ਦਵਾਈ ਮੈਡੀਕਲ ਸਟੋਰ 'ਤੇ 2 ਨੰਬਰ ਨਹੀਂ ਵੇਚਣੀ, ਬਹੁਤ ਅੱਛੀ, ਚਾਹ ਦੇ ਵਿੱਚ ਲੱਕੜੀ ਦਾ ਬੁਰਾਦਾ ਨਹੀਂ ਪਾਉਣਾ, ਬਹੁਤ ਅੱਛੀ, ਮਿਰਚਾਂ ਦੇ ਵਿੱਚ, ਮੈਂ ਸਮਝ ਗਿਆ ਜੀ, ਮਤਲਬ ਰੰਗ ਕੇ ਚੀਜ਼ਾਂ ਉਹ ਬੁਰਾ ਤੁਸੀਂ ਨਹੀਂ ਪਾਉਣਾ, ਬੁਰਾ ਨਹੀਂ ਪਾਉਣਾ, ਅੱਲਾਹ, ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਅਸਲ ਆਈਡੀਆਲੋਜੀ ਇਹ ਵੇ ਕਿ ਅਸੀਂ ਇਨਸਾਨੀਅਤ ਨੂੰ ਪ੍ਰਮੋਟ ਕਰਨਾ ਹੈ, ਅਸੀਂ ਇਨਸਾਨੀਅਤ ਦੀ ਖਿਦਮਤ ਕਰਨੀ ਹੈ, ਕਿਉਂਕਿ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਆਪਣੇ ਰੋਲ ਮਾਡਲ ਨਾਲ ਜਿਹੜਾ ਸਭ ਨਾਲੋਂ ਵੱਡਾ ਕੀਤਾ ਨਾ, ਉਹਦੇ 'ਚ ਉਹਨਾਂ ਨੇ ਇਨਸਾਨੀਅਤ ਦੀ ਪ੍ਰਮੋਸ਼ਨ ਕੀਤੀ ਹੈ, ਇਨਸਾਨੀਅਤ ਦੀ ਖਿਦਮਤ ਕੀਤੀ ਹੈ, ਔਰ ਇਹਦੇ ਜ਼ਰੀਏ ਆਪਨੇ ਆਪਣੇ ਅਖਲਾਕ ਦੇ ਜ਼ਰੀਏ, ਆਪਣੀ ਮੁਹੱਬਤ ਦੇ ਜ਼ਰੀਏ ਇਸਲਾਮ ਨੂੰ ਫੈਲਾਇਆ। ਬਹੁਤ ਅੱਛੇ। ਅੱਛਾ, ਮੈਂ ਹੁਣ ਇੱਕ ਅਗਲਾ ਸਵਾਲ ਨਿੱਕਾ ਜਿਹਾ ਕਰਨਾ ਚਾਹੁੰਦਾ ਵਾਂ ਜੀ ਜੀ, ਕਿ ਆਇਆ ਤੁਸੀਂ ਜਿਹੜਾ ਇਹ ਮੁਤਾਰਫ ਕਰਵਾਇਆ ਹੈ, ਜਾਂ ਜਿਹੜਾ ਤੁਸੀਂ, ਮੈਂ ਸਮਝਿਆ ਕਿ ਤੁਸੀਂ ਕਿਰਦਾਰ ਸਾਜ਼ੀ ਕਰ ਰਹੇ ਹੋ ਬੱਚਿਆਂ ਦੀ, ਇੱਕ ਉਹਦੀ ਤਾਲੀਮ, ਇੱਕ ਉਹਦੀ ਤਰਬੀਅਤ, ਮੈਂ ਸਮਝਿਆ ਵਾਂ ਕਿ ਤੁਸੀਂ ਤਾਲੀਮ ਦੇ ਨਾਲ ਤਰਬੀਅਤ ਨੂੰ ਵੀ ਫੋਕਸ ਕਰਦੇ ਹੋ ਪਏ।
तबीयत ज्यादा तुसी तवज्जो दे रहे हो। असी सब नाल ज्यादा तवज्जो जिहड़ी है ना वो किरदार साजी ते देने आ। बिल्कुल ठीक है, क्योंकि जदों बंदे दे आ कैपेसिटी बिल्डिंग जिहनूं असी कहिंदे आ या करैक्टर की बिल्डिंग कहिंदे आ, हां किरदार जिहनूं बिल्कुल ठीक है, जदों बेहतर हो जावे ना वो कौम तरक्की कर जांदी है। बहुत अच्छे, उस कौम नूं फिर वो पिछे नहीं रह सकते। मैनू उस बाबा जी का एक किस्सा याद आ गया कि जेडे बोर्ड का दरख्त जेड़ा ना वो ला के ना तो पानी 90 साल उन्हों की अपनी उम्र सी शाह जी, 90 साल उन्हों की चिश्ती साहब अपनी उम्र सी, तो बोर्ड का बूटा ला के ना तो उन्होंने पानी पे दे तोड़े वर्गा को सियाना बंदा लंघिया तो उन्हें आख्या बाबा जी की कर दे पे वो लगे आखन कि मेरा पुत्र मैं बोर्ड का जोड़ा ना वो दरख्त ला दिया वा। उन्हें कहा जी ये बोर्ड का बूटा तुम अज ला डे हो तो बड़ा चिर लगा वड्या होने वास्ते तो छां देने वास्ते, तुम तो बिल्कुल कबर के नेड़े अपड़े हो तो यदि छां कितने लवोगे। बाबा जी और जो सवाल का जवाब दिता बड़ा खूबसूरत से जोड़ा मैं थोड़े को सीखना वा पिया। उन्हें कहा जी मैं मेरे वड्या ने जोड़े बूटे लाए सन उन्होंने छावे मैं बहना तो जोड़ा मैं बूटा लाना पिया वो छावे साड़ी आने वाली नसल बहेगी। इस तरह मेरा भी एक पैगाम है सुनने वाले वास्ते कि सानू भी अपने इस धरती मां नूं ठंडिया करन वास्ते इहदे सीने नूं ठंड देण वास्ते अपने अपने हिस्से का एक रुख जरूर लाना चाहिए है। भले चिश्ती साहब असी उहदी छां ते बहीए या ना बहीए इहनूं आंदे ने सदका जा रही आ। लिहाजा सानू मेरा सारे दोस्त मेरे सुनने वाले मेरे नाजरीन ये वादा करन कि असी अपने हिस्से का एक एक रुख जरूर लवांगे जिन्नी देर तक उस रुख की छां रहेगी, जिन्नी देर तक वो रुख ये धरती मां नूं ठंडिया रखेगा लोगों की गर्मी नूं घट करन दे विच और आक्सीजन देण दे विच वो मुआमल रहेगा सानू आटोमैटिक इहदा सवाब ते नेकियां मिलदियां रहणगियां। मैं इस सिलसिले च कहना चाहवांगा अपने आप नूं धोण वास्ते बहुत अच्छे आप दी सफाई करन वास्ते मैनूं एक छोटा जिहा किता याद आया शीशे उत्ते धूड़ां जम्मियां शीशे उत्ते धूड़ां जम्मियां कंधा झाड़ी जांदे ने वाह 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 ते क्या बात है ते कंधा आया ने सफाई ते इहदी चाहीदी वाह शीशे उत्ते धूड़ां जम्मियां कंधा झाड़ी जांदे ने जिल्दां सांभ रहे ने चले आए हाए वरके पाड़ी जांदे ने बहुत अच्छे बहुत अच्छे ते जिन्हां दे गल लीरां पईआं उन्हां वलों तकदे नहीं कबरां उत्ते तिल्ले जड़ियां चादरां झाड़ी जांदे ने वाह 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 देखो जिस दीन दे विच ज़कात सदकात दा निज़ाम होवे ते ईद आला दिहाड़ा होवे खातर झुगियां साड़ी जांदे बहुत अच्छे धोड़ा जमियां कंधा झाड़ी जांदे ने क्या बात है जिल्दा सांभ रहने चले ते कंधा झाड़ी वरके पाड़ी जांदे ने क्या बात है। ओ मैनूं वी तुहाडे लो वेख के ते खेल याद आ गया कहिंदे ने शीश महल विच कुत्ता वड़िया शीश महल च कुत्ता वड़िया ते जिधरों आवे जावे ते जिधरों आवे जावे ते जिस पासे ओ झाती पावे ओनू कुत्ता ही नजरी आवे वाह बड़ा जेड़ा गहरा शेर है बड़ा गहरा लेकिन जेड़े समझण वाले ने मैं उस शेर के तनाजर दे विच उहदे तसलसल दे विच जदों इस शीश महल नूं तुसी साफ सुथरा रखोगे या जदों भी तुसी इस ऐनक दे नाल किसे नूं भी वेखोगे तो तुहानूं उही नज़र आउणा है जो तुसी इत्थे समाया है जो तुसी इत्थे बल्कि मैनूं इह तुहाडा लफ्ज़ बोलिया ना जी कुत्ता ते मियां मुहम्मद बख्श रहमतुल्लाह ताला दा शेर ज़्यादा है वो कहंदे ने कि जे कुत्ता दर दर फिरे ते दर दर दुर दुर होवे जे कुत्ता दर दर फिरे ते दर दर दुर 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 होवे
ਜੇ ਹੋ ਜਾਵੇ ਇੱਕ ਦਰ ਦਾ ਹਾਏ ਹਾਏ ਫਿਰ ਕਾਹਨੂੰ ਦੁਰ ਦੁਰ ਹੋਵੇ ਫਿਰ ਕਾਹਨੂੰ ਦੁਰ ਦੁਰ ਸਾਡਾ ਇੱਕੋ ਹੀ ਦਰ ਹੈ ਬਹੁਤ ਅੱਛੇ ਬਹੁਤ ਅਸੀਂ ਉਸੇ ਦਰ ਤੇ ਸੁਭਾਨ ਅੱਲਾ ਅਸੀਂ ਜੀਣਾ ਵੀ ਉਸੇ ਦਰ ਤੇ ਵੇ ਤੇ ਮਰਨਾ ਵੀ ਉਸੇ ਦਰ ਬਹੁਤ ਅੱਛੇ ਮਾਸ਼ਾਅੱਲਾ ਮਾਸ਼ਾਅੱਲਾ ਗੱਲ ਇਹ ਵੀ ਕਿ ਸਾਹਿਬਜ਼ਾਦਾ ਸਾਹਿਬ ਮੈਂ ਸਿਰਫ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਕੋਲ ਪੁੱਛ ਕੇ ਤੇ ਅੱਜ ਦੇ ਪ੍ਰੋਗਰਾਮ ਚੋਂ ਆਪਣੇ ਨਾਜ਼ਰੀਨ ਕੋਲੋਂ ਤੋਂ ਤੁਹਾਡੇ ਕੋਲ ਵੀ ਇਜਾਜ਼ਤ ਲਵਾਂਗਾ ਤੁਸੀਂ ਇੱਥੇ ਜਿਹੜਾ ਨਾ ਸਕਾਊਟਿੰਗ ਦੇ ਪਲੇਟਫਾਰਮ ਤੋਂ ਤੁਹਾਨੂੰ ਸਿਲਵਰ ਕੈਮਲ ਇੱਕ ਅਵਾਰਡ ਮਿਲਿਆ ਜੀ ਜੀ ਇੱਕ ਤਾਂ ਹੋ ਗਿਆ ਨਾ ਸਦਾਰਤੀ ਅਵਾਰਡ ਸਾਰਿਆਂ ਨੂੰ ਪਤਾ ਹੈ ਜੀ ਇਹ ਵੀ ਬਹੁਤ ਬੜਾ ਅਵਾਰਡ ਹੈ ਅਤੇ ਸਦਰੇ ਮੋਹਤਰਮ ਜਿਹੜੇ ਨੇ ਉਹ ਸਦਰੇ ਪਾਕਿਸਤਾਨ ਜਿਹੜੇ ਨੇ ਉਹ ਅਦਾ ਕਰਦੇ ਨੇ ਇੱਕ ਹੈ ਜਿਹੜਾ ਨਾ ਸਿਲਵਰ ਕੈਮਲ ਇਹ ਵੀ ਇੱਕ ਬਹੁਤ ਬੜਾ ਅਵਾਰਡ ਹੈ ਇਹ ਵੀ ਮੇਰੇ ਸੁਣਨ ਵਾਲਿਆਂ ਨੂੰ ਵੇਖਣ ਵਾਲਿਆਂ ਨੂੰ ਦੱਸੋ ਕਿ ਇਹ ਅਵਾਰਡ ਕੀ ਹੈ ਸਕਾਊਟਿੰਗ ਦੇ ਪਲੇਟਫਾਰਮ ਵਿੱਚ ਜਿਹੜਾ ਪਾਕਿਸਤਾਨ ਦੇ ਵਿੱਚ ਸਭ ਨਾਲੋਂ ਵੱਡਾ ਅਵਾਰਡ ਹੈ ਜੀ ਜੀ ਜਿਹੜੀ ਨਾਲ ਸਨਦ ਮਿਲਦੀ ਹੈ ਉਹਦੇ ਉੱਤੇ ਸਦਰੇ ਪਾਕਿਸਤਾਨ ਦੇ ਦਸਖਤ ਹੁੰਦੇ ਨੇ ਬਿਲਕੁਲ ਠੀਕ ਔਰ ਮੇਰੇ ਅਵਾਰਡ ਦੇ ਉੱਤੇ ਮਮਨੂਨ ਹੁਸੈਨ ਜਿਹੜੇ ਕਿ ਸਦਰੇ ਪਾਕਿਸਤਾਨ ਰਹਿ ਗਏ ਜੀ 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 ਉਹਨਾਂ ਦੇ ਦਸਖਤ ਮੌਜੂਦ ਨੇ ਔਰ ਇਹ ਸਭ ਨਾਲੋਂ ਵੱਡਾ ਅਵਾਰਡ ਹੈ ਜਿਹਨੂੰ ਅਸੀਂ ਸਿਲਵਰ ਕੈਮਲ ਕਹਿੰਦੇ ਹਾਂ ਔਰ ਕੈਮਲ ਦਾ ਮਤਲਬ ਜਿਹੜਾ ਲਿਆ ਗਿਆ ਨਾ ਜੀ ਜੀ ਉਹ ਲਿਆ ਗਿਆ ਕਿ ਕੈਮਲ ਨੂੰ ਤੁਹਾਨੂੰ ਪਤਾ ਹੈ ਆਉਂਦੇ ਨੇ ਕਿ ਇਹ ਸਹਿਰਾ ਦਾ ਜਿਹੜਾ ਨਾ ਬਿਲਕੁਲ ਠੀਕ ਹੈ ਬਾਦਸ਼ਾਹ ਊਂਠ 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 ਜਿਹਨੂੰ ਅਸੀਂ ਜਾਂਦੇ ਹਾਂ ਜੀ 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 ਔਰ ਇਹ ਗਰਮੀ ਸਰਦੀ ਕੋਈ ਪਰਵਾਹ ਨਹੀਂ ਹੁੰਦੀ ਕੁਛ ਆਉਂਦੀ ਹੈ ਚੱਲਦਾ ਜਾਂਦਾ ਬਹੁਤ ਅੱਛੇ ਬਹੁਤ ਅੱਛੇ ਇਸ ਵਾਸਤੇ ਇਹ ਅਵਾਰਡ ਦਿੱਤਾ ਜਾਂਦਾ ਹੈ ਕਿ ਹਰ ਮੁਸ਼ਕਲ ਵਕਤ ਹੋਵੇ ਆਸਾਨ ਹੋਵੇ ਬਿਲਕੁਲ ਠੀਕ ਜਿਸ ਤਰ੍ਹਾਂ ਦਾ ਵੀ ਹੋਵੇ ਨਾ ਇਹਨਾਂ ਨੇ ਆਪਣਾ ਸਫ਼ਰ ਜਾਰੀ ਰੱਖਿਆ ਹੈ ਮੈਂ ਅਲਹਮਦੁਲਿਲਾ ਪਾਕਿਸਤਾਨ ਦੇ ਵਿੱਚ ਜਦੋਂ ਕਦੀ ਕਿਸੇ ਜਗ੍ਹਾ ਤੇ ਕੋਈ ਡਿਜ਼ਾਸਟਰ ਆਇਆ ਹੈ ਬਿਲਕੁਲ ਕੋਈ ਤੂਫਾਨ ਆਇਆ ਕੋਈ ਆਂਧੀ ਆਈ ਹੈ ਕੋਈ ਜ਼ਲਜ਼ਲਾ ਆਇਆ ਜੀ ਜੀ ਮੈਂ ਆਪਣੇ ਸਾਥੀਆਂ ਦੇ ਨਾਲ ਸਾਰਾ ਕੁਝ ਘਰ ਬਾਰ ਛੱਡ ਕੇ ਉੱਥੇ ਟੁਰ ਗਿਆ ਬਹੁਤ ਅੱਛਾ ਫਿਰ ਇਹ ਨਹੀਂ ਵੇਖਿਆ ਕਿ ਪਿੱਛੇ ਕੀ ਹੈ ਇਹਦਾ ਰੰਗ ਕੀ ਹੈ ਇਹਦਾ ਮਜ਼ਹਬ ਕੀ ਹੈ ਇਹਦੀ ਸ਼ਕਲ ਕੀ ਹੈ ਬਹੁਤ ਅੱਛੀ ਬਹੁਤ ਅੱਛੀ ਸਿਰਫ ਉਹ ਇਨਸਾਨ ਸਮਝਿਆ ਜਿਵੇਂ ਕਿ 1400 ਸਾਲ ਫਿਰ ਪਿੱਛੇ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਇੱਕ ਵਾਕਿਆ ਯਾਦ ਆਇਆ ਆਪ ਇੱਕ ਜਨਾਜ਼ਾ ਆ ਰਿਹਾ ਸੀ ਅਤੇ ਉਹਦੇ ਇਤਰਾਮ ਵਿੱਚ ਉੱਠ ਕੇ ਖੜ੍ਹੇ ਹੋ ਗਏ ਠੀਕ ਸਾਹਿਬਾ ਨੇ ਕਿਹਾ ਯਾ ਰਸੂਲੱਲਾਹ ਇਹ ਜਿਹੜਾ ਜਨਾਜ਼ਾ ਨਾ ਇੱਕ ਯਹੂਦੀ ਦਾ ਯਹੂਦੀ ਦਾ ਆਪ ਕਹਿਣ ਲੱਗੇ ਯਹੂਦੀ ਆਪਣੀ ਜਗ੍ਹਾ 'ਤੇ ਲੇਕਿਨ ਇਨਸਾਨ 'ਤੇ ਹੈ ਇਨਸਾਨ 'ਤੇ ਹੈ ਇਨਸਾਨ ਦਾ ਇਤਰਾਮ ਜਿਹੜਾ ਨਾ ਇਹ ਅਸੀਂ ਅੱਲਾਹ ਦੇ ਨਬੀ ਤੋਂ ਸਿੱਖਿਆ ਇਸ ਵਾਸਤੇ ਅਸੀਂ ਹਰ ਸ਼ਖਸ ਦਾ ਜਿਹੜਾ ਇਸੇ ਵਾਸਤੇ ਅੱਲਾਹ ਤਾਲਾ ਨੇ ਆਪਣੇ ਬਾਰੇ ਕਿਹਾ ਕਿ ਮੈਂ ਰੱਬੁਲ ਆਲਮੀਨ ਹਾਂ ਜੀ ਅਤੇ ਆਪਣੇ ਨਬੀ ਦੇ ਬਾਰੇ ਕੀ ਫਰਮਾਇਆ ਰੱਬੁਲ ਇਬਾਦਤ ਕੀਤੀ ਜਾਂਦੀ ਹੈ ਉੱਥੇ ਮੁਸਤਫਾ ਦੀ ਮੁਸਤਫਾਏ ਦਾ ਜ਼ਿਕਰ ਕੀਤਾ ਜਾਂਦਾ ਹੈ ਸੁਭਾਨ ਅੱਲਾਹ ਮਾਸ਼ਾਅੱਲਾ ਜੀ ਸਾਹਿਬਜ਼ਾਦਾ ਸਾਹਿਬ ਤਸ਼ਨਗੀ ਪਿਆਸ ਅਜੇ ਬਾਕੀ ਹੈ ਲੇਕਿਨ ਘੜੀਆਂ ਇਜਾਜ਼ਤ ਨਹੀਂ ਦੇ ਰਹੀਆਂ ਫਿਰ ਇਨਸ਼ਾਅੱਲਾ ਕਿਸੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜ਼ਰੂਰ ਜ਼ਮ ਦਿਆਂਗਾ ਔਰ ਮੈਂ ਚਾਹਾਂਗਾ ਕਿ ਤੁਸੀਂ ਸਾਡੇ ਇਸ FM 4K TV ਨੂੰ ਆਪਣੀ ਕਾਮਯਾਬ ਤਰੀਨ ਜ਼ਿੰਦਗੀ ਦੇ ਜਿਹੜੇ ਚੰਦ ਲਮਹਾਤ ਨੇ ਉਹ ਕਦੀ ਕਦੀ ਇਸ TV ਦੇ ਨਜ਼ਰ ਕੀਤੇ ਕਰੋ ਹੋ ਸਕਦਾ ਹੈ ਜਿਸ ਤਰ੍ਹਾਂ ਪ੍ਰੋਗਰਾਮ ਦੇ ਇਬਤਦਾਈਏ ਦੇ ਵਿੱਚ ਗੱਲ ਕੀਤੀ ਸੀ ਕਿ ਤੁਹਾਡੀ ਕਾਮਯਾਬ ਜ਼ਿੰਦਗੀ ਨੂੰ ਵੇਖ ਕੇ ਅਗਰ ਸਾਡੀ ਜਿਹੜੀ ਨਵੀਂ ਨਸਲ ਹੈ ਸਾਡੇ ਜਿਹੜੇ ਨੌਨਿਹਾਲ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਮੁਸਤਕਬਿਲ ਸਮਝਨੇ ਹਾਂ ਔਰ ਮੈਂ ਚਾਹੁੰਦਾ ਕਿ ਤੁਹਾਡੇ ਵਰਗੀ ਕਰੀਮ ਉਹਨਾਂ ਦੇ ਸਾਹਮਣੇ ਪੇਸ਼ ਕਰਕੇ ਅਗਰ ਅਸੀਂ ਚੰਦ ਬੱਚਿਆਂ ਨੂੰ ਵੀ ਸਾਹਮਣੇ ਲਿਆ ਸਕੇ ਤਾਂ ਮੈਂ ਸਮਝਦਾ ਕਿ ਸਾਡੇ ਡਾਕਟਰ ਸਾਹਿਬ ਮੈਂ ਆਖਿਰ ਦੇ ਉੱਤੇ ਆਪਣੀ ਨਸਲੇ ਨੌ ਨੂੰ ਜ਼ਰੂਰ ਜ਼ਰੂਰ ਇੱਕ ਪੈਗਾਮ ਦੇਣਾ ਚਾਹੁੰਦਾ ਕਿ ਬੇਹਿੰਮਤੇ ਨੇ ਉਹ ਬੇਹਿੰਮਤੇ ਨੇ ਉਹ ਉਹ ਬੇਹਿੰਮਤੇ ਨੇ ਉਹ ਬੇਹਿੰਮਤੇ ਨੇ ਉਹ ਜਿਹੜੇ ਕਰਦੇ ਗਿਲਾ ਮੁਕਦਰਾਂ ਦਾ ਬਹੁਤ ਅੱਛੇ ਬਹੁਤ ਅੱਛੇ ਵਾਲੇ ਉਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਕੀ ਬਾਤ ਹੈ ਜੀ ਬਹੁਤ ਅੱਛੇ ਬਹੁਤ ਅੱਛੇ ਲਓ ਜਨਾਬ ਇਹ ਜਿਹੜੀ ਤੁਸੀਂ ਅੱਜ ਗੱਲਬਾਤ ਸੁਣ ਰਹੇ ਸੋ ਇੰਨੀ ਖੂਬਸੂਰਤ ਗੱਲਬਾਤ ਜਿਹੜੀ ਸੁਣ ਰਹੇ ਸੋ ਮੇਰੇ ਨਾਲ ਜਿਹੜੇ ਅੱਜ ਬਹੁਤ ਬੜਾ ਨਾਮ ਸੀ ਸਾਡੇ ਵਤਨੇ ਪਾਕਿਸਤਾਨ ਦਾ ਸਾਹਿਬਜ਼ਾਦਾ ਸੱਜਾਦ ਮਸੂਦ ਚਿਸ਼ਤੀ ਸਾਹਿਬ ਪ੍ਰੋਗਰਾਮ ਚਾਹ ਦੇ ਨਾਲ ਅਤੇ ਚਾਹ ਦੇ ਨਾਲ ਦੇ ਵਿੱਚੋਂ ਆਪਣੇ ਮੇਜ਼ਬਾਨ ਡਾਕਟਰ ਸ਼ੌਕਤ ਅਲੀ ਚੌਧਰੀ ਨੂੰ ਦਿਓ ਇਜਾਜ਼ਤ ਅਸਲਾਮ ਵਾਲੇਕੁਮ ਵਰਹਿਮਤ